So here in this session we are going to discuss methods to conserve biodiversity, right? In our last session we have already discussed why to conserve biodiversity, ਰਾਈਟ। ਬਾਇਓਡਾਇਵਰਸਿਟੀ ਨੂੰ ਕੰਜ਼ਰਵ ਕਰਨਾ ਜ਼ਰੂਰੀ ਕਿਉਂ ਹੈ? ਕਿਉਂਕਿ ਅਸੀਂ ਉਹਦੇ ਤੋਂ ਆਪਣੇ ਯੂਜ਼ ਲਈ ਪ੍ਰੋਡਕਟਸ ਲੈਂਦੇ ਹਾਂ, ਇਨਡਾਇਰੈਕਟਲੀ ਡਾਇਰੈਕਟਲੀ, ਰਾਈਟ। ਐਂਡ ਅਸੀਂ ਇਹ ਵੀ ਪੜ੍ਹ ਚੁੱਕੇ ਹਾਂ ਕਿ ਬਾਇਓਡਾਇਵਰਸਿਟੀ ਲੋਸ ਹੋਣ ਦੇ ਕਾਜ਼ਜ਼ ਕੀ ਹੈ, ਰਾਈਟ। ਬਟ ਇੱਥੇ ਲੋਸ ਤਾਂ ਹੋ ਰਿਹਾ ਹੈ ਜਾਂ ਲੋਸ ਹੋਣ ਦੇ ਅਸੀਂ ਰੀਜ਼ਨਸ ਤਾਂ ਪੜ੍ਹ ਲਏ, ਬਟ ਹਾਊ ਟੂ ਕੰਜ਼ਰਵ ਬਾਇਓਡਾਇਵਰਸਿਟੀ, ਦਿਸ ਇਜ਼ ਟੂਡੇਜ਼ question, right? How to conserve biodiversity, or what are the various methods to conserve biodiversity, right? And important ਗੱਲ ਬੇਟਾ ਇਹ ਹੈ ਕਿ biodiversity needs to be conserved। ਹੁਣ ਲੋੜ ਹੈ ਬਿਕੋਜ਼ ਇਟ ਇਜ਼ ਦ ਮੈਟਰ ਆਫ ਗ੍ਰੇਟ ਕੰਸਰਨ that biodiversity is ਜਾਂ ਜਿਹੜੇ ਲਿਵਿੰਗ ਆਰਗੈਨਿਜ਼ਮ ਨੇ, ਸਾਡੇ ਸਪੀਸ਼ੀਜ਼ ਨੇ, ਉਹਨਾਂ ਦਾ ਨੰਬਰ ਘਟਦਾ ਜਾ ਰਿਹਾ, ਲੋਸ ਹੁੰਦਾ ਜਾ ਰਿਹਾ ਬਾਇਓਡਾਇਵਰਸਿਟੀ ਦਾ। ਸੋ ਉਸ ਚੀਜ਼ ਨੂੰ ਕੰਜ਼ਰਵ ਕਰਨਾ ਜ਼ਰੂਰੀ ਹੈ। ਸੋ ਹਾਊ ਟੂ ਕੰਜ਼ਰਵ ਦ ਬਾਇਓਡਾਇਵਰਸਿਟੀ? ਬੇਟਾ ਦੋ ਮੈਥਡ ਨੇ ਕੰਜ਼ਰਵੇਸ਼ਨ ਦੇ, ਵਨ ਇਜ਼ ਇਨ ਸੀਟੂ ਐਂਡ ਵਨ ਇਜ਼ ਐਕਸ ਸੀਟੂ। ਇਨ ਸੀਟੂ ਕੰਜ਼ਰਵੇਸ਼ਨ ਮੈਥਡ ਨੂੰ ਔਨ ਸਾਈਟ ਕੰਜ਼ਰਵੇਸ਼ਨ ਵੀ ਕਹਿੰਦੇ ਆ ਬੇਟਾ। ਕੀ ਬੋਲਦੇ ਆ? ਔਨ ਸਾਈਟ ਕੰਜ਼ਰਵੇਸ਼ਨ। ਐਂਡ ਐਕਸ ਸੀਟੂ ਨੂੰ ਆਫ ਸਾਈਟ ਕੰਜ਼ਰਵੇਸ਼ਨ। ਪਹਿਲਾਂ ਅਸੀਂ ਦੋਨਾਂ ਦਾ ਮਤਲਬ ਸਮਝਾਂਗੇ, ਫਿਰ ਅਸੀਂ ਵਨ ਬਾਏ ਵਨ ਕਰਕੇ in situ conservation strategies in detail and ex situ conservation strategies in detail डिस्कस करांगे, राइट। सब तो पहला आप डिस्कस करांगे in situ ते ex situ ਦਾ ਮਤਲਬ ਕੀ ਹੈ, ਠੀਕ ਹੈ। ਇਹਦੇ ਲਈ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਸਮਝਾਣੀ ਬੇਟਾ। ਸਪੋਜ਼ ਅਸੀਂ ਟਾਈਗਰ ਨੂੰ ਸੇਵ ਕਰਨਾ ਹੈ in its natural habitat only, ਜਿੱਥੇ ਉਹ ਰਹਿ ਰਿਹਾ ਫੋਰੈਸਟ ਦੇ ਵਿੱਚ, ਮੈਂ ਟਾਈਗਰ ਨੂੰ ਕੰਜ਼ਰਵ ਕਰਨਾ ਹੈ ਉਹਦੇ ਨੈਚੁਰਲ ਨਿਵਾਸ, ਨੈਚੁਰਲ ਇਨਵਾਇਰਮੈਂਟ ਔਰ ਨੈਚੁਰਲ ਹੈਬਿਟੈਟ ਦੇ ਵਿੱਚ ਹੀ, ਰਾਈਟ। ਸੋ ਜੋ ਆਪਾਂ ਉਹਦੇ ਲਈ ਕੀ ਕਰਾਂਗੇ, ਪੂਰੇ ਦਾ ਪੂਰਾ ਫੋਰੈਸਟ ਨੂੰ ਸੇਵ ਕਰਾਂਗੇ ਸੋ ਦੈਟ ਟਾਈਗਰ ਸੇਵ ਹੋ ਸਕਣ। ਦੈਟ ਇਜ਼ ਕਾਲਡ ਐਜ਼ ਔਨ ਸਾਈਟ। ਮੀਨ ਜਿੱਥੇ ਉਹ ਚੀਜ਼ ਹੈ ਕੁਦਰਤੀ ਉਸੀ ਉਹਦੇ ਏਰੀਆ ਨੂੰ ਪ੍ਰੋਟੈਕਟ ਕਰ ਲੈਣਾ ਤਾਂ ਕਿ ਔਰਗੈਨਿਜ਼ਮ ਪ੍ਰੋਟੈਕਟਡ ਹੋ ਸਕੇ। ਐਕਸ ਸਿਟੂ ਕੀ ਹੈ? ਅਗਰ ਮੈਂ ਕਹਾਂ ਕਿ ਜਿਹੜਾ ਟਾਈਗਰ ਹੈ ਉਹ ਆਪਣੇ ਨੈਚੁਰਲ ਨਿਵਾਸ ਦੇ ਵਿੱਚ ਨਹੀਂ ਪ੍ਰੋਟੈਕਟ ਹੋ ਪਾ ਰਿਹਾ, ਸੇਵ ਨਹੀਂ ਹੋ ਪਾ ਰਿਹਾ, ਉਹਦਾ ਨੰਬਰ ਘਟਦਾ ਜਾ ਰਿਹਾ, ਤਾਂ ਅਸੀਂ ਕੀ ਕਰਾਂਗੇ? ਅਸੀਂ ਉਹਨੂੰ ਉੱਥੋਂ ਉਠਾ ਕੇ ਅਸੀਂ ਉਹਨੂੰ ਉੱਥੋਂ ਲੈ ਕੇ ਕਿੱਥੇ ਲੈ ਜਾਵਾਂਗੇ? ਇਨ ਸਮ ਜ਼ੂ ਔਰ ਕੁਝ ਇਹੋ ਜਿਹੇ ਏਰੀਆ ਜਿੱਥੇ ਅਸੀਂ ਉਹਨਾਂ ਨੂੰ ਆਰਟੀਫਿਸ਼ਲੀ ਤਾਂ ਨਹੀਂ ਮੈਂ ਕਹੂੰਗੀ, ਉਹਨਾਂ ਨੂੰ ਆਪਣੇ ਨੈਚੁਰਲ ਹੈਬਿਟੇਟ ਤੋਂ ਅਲੱਗ ਏਰੀਆ ਦੇ ਵਿੱਚ ਪ੍ਰੋਟੈਕਟ ਕਰਾਂਗੇ। ਆਰਟੀਫਿਸ਼ਲੀ ਵੀ ਕਹਿ ਸਕਦੇ ਹਾਂ ਬਿਕੋਜ਼ ਜਿਹੜੇ ਜ਼ੂ ਵਗੈਰਾ ਹੈ ਉਹ ਆਪ ਬਣਾਏ ਜਾਂਦੇ ਨੇ, ਬਟ ਉਹਨਾਂ ਨੂੰ ਨੈਚੁਰਲ ਹੈਬਿਟੈਟ ਵਰਗੀਆਂ ਕੰਡੀਸ਼ਨ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸੋ ਦੈਟ ਆਰਗੈਨਿਜ਼ਮ ਜਿਹੜੇ ਨੇ ਉੱਥੇ ਸਰਵਾਈਵ ਕਰ ਸਕਣ। ਨਹੀਂ ਤਾਂ ਆਰਗੈਨਿਜ਼ਮ ਬੇਟਾ ਬਿਮਾਰ ਹੋ ਜਾਂਦੇ ਨੇ, ਕਈ ਵਾਰੀ ਡੈਡ ਹੋ ਜਾਂਦੇ ਨੇ। ਸੋ ਉਹ ਚੀਜ਼ ਉੱਥੇ ਨਹੀਂ ਹੋਵੇ। ਸੋ ਇਨ ਸਿਟੂ ਮੀਨਸ ਕੁਦਰਤੀ ਉਹਦੇ ਨੈਚੁਰਲ ਨਿਵਾਸ ਦੇ ਵਿੱਚ ਕਿਸੇ ਚੀਜ਼ ਨੂੰ ਪ੍ਰੋਟੈਕਟ ਕਰਨਾ, ਮੀਨਸ ਅਸੀਂ ਪੂਰੇ ਦੇ ਪੂਰੇ ਫੋਰੈਸਟ ਨੂੰ ਪ੍ਰੋਟੈਕਟ ਕਰ ਲਾਂਗੇ ਤਾਂ ਕਿ ਅਸੀਂ ਐਨੀਮਲ ਨੂੰ ਪ੍ਰੋਟੈਕਟ ਕਰ ਸਕੀਏ। ਅਤੇ ਐਕਸ ਸਿਟੂ ਦੇ ਵਿੱਚ ਕੀ ਹੈ? ਨੈਚੁਰਲ ਹੈਬਿਟੇਟਸ ਤੋਂ ਪ੍ਰੋਟੈਕਟ ਨਹੀਂ ਹੋ ਪਾ ਰਿਹਾ, ਤੁਹਾਨੂੰ ਉਹਨੂੰ ਲਿਆ ਕੇ ਐਕਸ ਸਿਟੂ ਆਊਟ ਆਫ ਦ ਨੈਚੁਰਲ ਹੈਬਿਟੇਟ ਕਿਸੇ ਜਗ੍ਹਾ 'ਤੇ ਪ੍ਰੋਟੈਕਟ ਕਰਨਾ ਪਏਗਾ ਜਿੱਥੋਂ ਦੀਆਂ ਕੰਡੀਸ਼ਨਸ ਉੱਥੋਂ ਵਰਗੀਆਂ ਹੋਣਗੀਆਂ, ਉਹਦੇ ਕੁਦਰਤੀ ਨਿਵਾਸ ਵਰਗੀਆਂ, ਬਟ ਐਗਜ਼ੈਕਟਲੀ ਸੇਮ ਨਹੀਂ ਹੋਣਗੀਆਂ। ਉਹਨੂੰ ਐਕਸ ਸਿਟੂ ਕੰਜ਼ਰਵੇਸ਼ਨ ਕਿਹਾ ਜਾਂਦਾ। ਇਸ ਕਰਕੇ ਇਹਨੂੰ ਕਿਹਾ ਜਾਂਦਾ ਔਨ ਸਾਈਟ ਮੀਨਸ ਉਸ ਜਗ੍ਹਾ 'ਤੇ, ਆਫ ਸਾਈਟ ਉੱਥੋਂ ਹਟਾ ਕੇ ਕਿਸੇ ਹੋਰ ਜਗ੍ਹਾ 'ਤੇ, ਰਾਈਟ। ਸੋ ਲੈਟ ਅਸ ਫਸਟ ਡਿਸਕਸ ਇਨ ਡਿਟੇਲ various in situ conservation strategies। in situ conservation strategies ਨੂੰ ਬੇਟਾ ਆਪਾਂ ਦੋ ਸਬ ਹੈਡਿੰਗਸ 'ਚ ਰੱਖਿਆ, ਪ੍ਰੋਟੈਕਟਡ ਏਰੀਆਜ਼ ਅਤੇ ਹੌਟ ਸਪੌਟਸ। ਸਭ ਤੋਂ ਪਹਿਲਾਂ ਆਪਾਂ ਪ੍ਰੋਟੈਕਟਡ ਏਰੀਆਜ਼ ਪੜ੍ਹਨੇ ਨੇ ਜਿਹੜੇ ਕਿ ਨੈਸ਼ਨਲ ਪਾਰਕਸ, ਸੈਂਚੁਰੀਜ਼ ਅਤੇ ਬਾਇਓਸਫੀਅਰ ਰਿਜ਼ਰਵਸ ਨੇ। ਦੈਨ ਅਸੀਂ ਲੇਟਰ ਔਨ ਕੀ ਡਿਸਕਸ ਕਰਾਂਗੇ? ਹੌਟ ਸਪੌਟ। ਸੋ ਦੀਜ਼ ਆਲ ਆਰ ਇਨ ਸਿਟੂ ਕੰਜ਼ਰਵੇਸ਼ਨ ਸਟ੍ਰੈਟਜੀਜ਼। ਸੋ ਅਸੀਂ ਫਸਟ ਆਫ ਆਲ ਡਿਸਕਸ ਕਰਾਂਗੇ ਪ੍ਰੋਟੈਕਟਡ ਏਰੀਆ ਜਿਹੜੇ ਆਪਾਂ ਤਿੰਨ ਉਹਦੇ ਕੈਟੇਗਰੀਜ਼ ਪੜ੍ਹਨੀਆਂ, ਨੈਸ਼ਨਲ ਪਾਰਕ, ਸੈਂਚੁਰੀਜ਼ ਔਰ ਵਾਈਲਡ ਲਾਈਫ ਸੈਂਚੁਰੀਜ਼, ਅਤੇ ਥਰਡ ਵਨ ਇਜ਼ ਬਾਇਓਸਫੀਅਰ ਰਿਜ਼ਰਵ। ਬੇਟਾ ਪਹਿਲਾਂ ਆਪਾਂ ਵਨ ਬਾਏ ਵਨ ਕਰਕੇ ਤਿੰਨਾਂ ਨੂੰ ਡਿਸਕਸ ਕਰਾਂਗੇ, ਲੇਟਰ ਔਨ ਅਸੀਂ ਤਿੰਨਾਂ ਨੂੰ ਕੰਪੇਅਰ ਵੀ ਕਰਾਂਗੇ, ਰਾਈਟ। ਸਭ ਤੋਂ ਪਹਿਲਾਂ ਡਿਸਕਸ ਕਰਦੇ ਹਾਂ ਵਾਟ ਆਰ ਨੈਸ਼ਨਲ ਪਾਰਕਸ। ਓਬਵੀਅਸਲੀ ਇਹ ਉਹ ਏਰੀਆਜ਼ ਨੇ ਬੇਟਾ ਜਿਹੜਾ ਨੈਚੁਰਲ ਜਗ੍ਹਾ 'ਤੇ ਹੀ ਹੈ, ਕੰਪਲੀਟ ਸਪੋਜ਼ ਕਰੋ ਕੋਈ ਫੋਰੈਸਟ ਹੈ, ਕੋਈ ਏਰੀਆ ਸੀ, ਉਹਨੂੰ ਰਿਜ਼ਰਵ ਕਰ ਲਿਆ, ਪ੍ਰੋਟੈਕਟ ਕਰ ਲਿਆ, ਠੀਕ ਹੈ ਜੀ। ਇੱਕ ਇੰਪੋਰਟੈਂਟ ਗੱਲ ਜਿਹੜੀ ਇੱਥੇ ਯਾਦ ਰੱਖਣ ਵਾਲੀ ਹੈ, ਨੈਸ਼ਨਲ ਪਾਰਕ ਦੇ ਵਿੱਚ ਨੋ ਹਿਊਮਨ ਐਕਟੀਵਿਟੀ ਇਜ਼ ਅਲਾਊਡ।
नो ह्यूमन एक्टिविटी, कोई प्लांटेशन करना, कल्टीवेशन करना, एनिमल्स का ग्रेजिंग करना या ट्रीज़ वगैरह उत्थे लगाना या ट्रीज़ नूं उत्थों कट्टना, हैबिटेट नूं उत्थे मैनीपुलेट करना, कुछ चेंजिस करनियां, not at all allowed. That means no human activities allowed in national park. ये ਇਹਦੇ ਬਾਰੇ ਇੱਕ ਇੰਪੋਰਟੈਂਟ ਖਾਸੀਅਤ ਹੈ। ਠੀਕ ਹੈ ਜੀ। ਬੇਟਾ ਜਿਹੜੀ ਓਲਡ ਲਿਸਟ ਚੱਲ ਰਹੀ ਸੀ ਉਹਦੇ ਵਿੱਚ ਇੰਡੀਆ ਦੇ ਵਿੱਚ 90 ਨੈਸ਼ਨਲ ਪਾਰਕਸ ਦਿਖਾਏ ਗਏ ਸੀ। ਹੁਣ ਜਿਹੜੀ ਨਿਊ ਲਿਸਟ ਆਈ ਹੈ ਉਹਦੇ 'ਚ 104 ਹੋ ਚੁੱਕੇ ਨੇ, ਰਾਈਟ। ਇਸ ਕਰਕੇ ਮੈਂ ਦੋਨੋਂ ਨੰਬਰਸ ਮੈਂਸ਼ਨ ਕੀਤੇ। ਹੋ ਸਕਦਾ ਹੈ ਇਨ ਯੋਰ ਬੁੱਕ 90 ਇਜ਼ ਮੈਂਸ਼ਨਡ, ਬਟ ਜਿਹੜੀ ਮਤਲਬ ਕਿ ਐਡਵਾਂਸਡ ਹੈ ਜਿਹੜੀ ਲਿਸਟ ਹੁਣ ਮੋਡੀਫਾਈ ਕਰਕੇ ਆਈ ਉਹ 104 ਹੈ ਉਹਦੇ ਵਿੱਚ, ਰਾਈਟ। ਐਗਜ਼ਾਮਪਲ ਨੇ ਕੁਛ कॉर्बेट नैशनल पार्क उत्तरांचल जोड़ा कि फस्ट नैशनल पार्क सी दैट वॉज इस्टैबलिश्ड इन इंडिया, नेम ऑफ द नैशनल पार्क है। सिमिलरली यूएस दे विच भी है बेटा येलोस्टोन एंड रॉयल नियर सिडनी ऑस्ट्रेलिया। ऑब्वियसली दीज ऑल आर द नैशनल पार्क्स और एक किसी भी जगह की ब्यूटिफिकेशन ਲਈ भी ਮੰਨਿਆ ਜਾਂਦਾ है कि हाँ उत्थे लोग आण या असी ਉੱਥੇ ਵੀ ਕਾਂਟ ਡੂ ਐਨੀਥਿੰਗ ਦੇਅਰ, ਬਟ ਅਸੀਂ ਉੱਥੇ ਜਾ ਕੇ ਉਹਨੂੰ ਵਿਜ਼ਿਟ ਕਰਕੇ ਆਪਣੀ ਇੰਜੋਇਮੈਂਟ ਕਰ ਸਕਦੇ ਹਾਂ, ਰਾਈਟ। ਸੋ ਦੀਜ਼ ਆਰ ਦ ਨੈਸ਼ਨਲ ਪਾਰਕਸ ਐਂਡ ਵਨ ਮੋਰ ਇੰਪੋਰਟੈਂਟ ਥਿੰਗ ਅਬਾਊਟ ਨੈਸ਼ਨਲ ਪਾਰਕਸ ਦੈਟ ਦੇ ਆਰ ਕੰਟਰੋਲਡ ਬਾਏ ਗਵਰਨਮੈਂਟ। ਠੀਕ ਹੈ ਜੀ। ਸੋ ਦੋ ਮੇਨ ਗੱਲਾਂ, ਨੋ ਹਿਊਮਨ ਐਕਟੀਵਿਟੀ ਇਜ਼ ਅਲਾਊਡ ਐਂਡ ਕੰਟਰੋਲਡ ਬਾਏ ਗਵਰਨਮੈਂਟ, ਰਾਈਟ। ਸੈਕਿੰਡ ਅਸੀਂ ਚੱਲਦੇ ਹਾਂ ਪ੍ਰੋਟੈਕਟਿਡ ਏਰੀਆ ਦੇ ਵਿੱਚ ਇਨ ਸਿਟੂ ਕੰਜ਼ਰਵੇਸ਼ਨ ਸੈਂਚੁਰੀਜ਼ ਔਰ ਵਾਈਲਡ ਲਾਈਫ ਸੈਂਚੁਰੀਜ਼। ਬੇਟਾ ਇਹ ਉਹ ਏਰੀਆਜ਼ ਨੇ ਜਿਹੜੇ ਏਰੀਆਜ਼ ਨੂੰ ਅਸੀਂ ਪ੍ਰੋਟੈਕਟ ਕਰਨਾ ਹੈ ਸੋ ਦੈਟ ਸਾਡੇ ਜਿਹੜੇ ਐਨੀਮਲਸ ਨੇ ਜਾਂ ਬਾਇਓਡਾਇਵਰਸਿਟੀ ਲੋਸ ਨਾ ਹੋਏ। ਹਾਂ, ਇੱਥੇ ਇੱਕ ਮੇਨ ਗੱਲ ਇੰਪੋਰਟੈਂਟ ਨੋਟ ਕਰਨ ਵਾਲੀ ਹੈ, ਲਿਮਿਟਿਡ ਹਿਊਮਨ ਐਕਟੀਵਿਟੀਜ਼ ਅਲਾਊਡ, ਲਾਈਕ ਅਸੀਂ ਉੱਥੋਂ ਮਾਈਨਰ ਫੋਰੈਸਟ ਪ੍ਰੋਡਕਟ ਜਿਹੜੇ ਨੇ ਉਹ ਕਲੈਕਟ ਕਰ ਸਕਦੇ ਹਾਂ, ਹਾਂ ਟਿੰਬਰ ਵੁੱਡ ਵਗੈਰਾ ਹਾਰਵੈਸਟ ਕਰ ਸਕਦੇ ਹਾਂ, ਲੈਂਡ ਨੂੰ ਟਿਲਿੰਗ ਕਰ ਸਕਦੇ ਹਾਂ, ਲੈਂਡ ਦੀ ਟਿਲਿੰਗ ਕਰ ਸਕਦੇ ਹਾਂ, ਜਾਂ ਹੋਰ ਕੁਛ ਛੋਟੀਆਂ ਮੋਟੀਆਂ ਐਕਟੀਵਿਟੀਜ਼ ਜਿਹੜੀਆਂ ਅਸੀਂ ਕਰ ਸਕਦੇ ਹਾਂ, ਦੇ ਆਰ ਅਲਾਊਡ ਓਵਰ ਦੇਅਰ ਬਟ ਵਿਦਾਊਟ ਡਿਸਟਰਬੈਂਸ ਟੂ ਦ ਐਨੀਮਲਸ, ਵਿਦਾਊਟ ਡਿਸਟਰਬਿੰਗ ਐਨੀਮਲਸ। ਐਨੀਮਲਸ ਨੂੰ ਡਿਸਟਰਬ ਨਹੀਂ ਕਰਨਾ, ਬਟ ਤੁਸੀਂ ਹਲਕੀਆਂ ਫੁਲਕੀਆਂ ਥੋੜ੍ਹੀਆਂ ਬਹੁਤ ਐਕਟੀਵਿਟੀਜ਼, ਲਿਮਿਟਿਡ ਹਿਊਮਨ ਐਕਟੀਵਿਟੀਜ਼ ਕਰ ਸਕਦੇ ਹੋ। ਐਂਡ these sanctuaries they are controlled by government and ਉੱਥੇ ਪ੍ਰਾਈਵੇਟ ਓਨਰਸ਼ਿਪ ਵੀ ਪਰਮਿਟਡ ਹੁੰਦੀ ਹੈ। ਸੋ ਤੁਹਾਨੂੰ ਮੈਂ ਜਦੋਂ ਡਿਫਰੈਂਸ ਕਰਾਵਾਂਗੀ ਦੈਨ ਅਸੀਂ ਦੇਖਾਂਗੇ ਤਿੰਨਾਂ 'ਚ ਕੀ ਡਿਫਰੈਂਸ ਹੈ। ਇੱਕ ਹੋਰ ਗੱਲ ਉਹੀ ਅਗੇਨ ਕਿ ਜਿਹੜੀ ਇੰਡੀਆ ਦੀ ਜਿਹੜੀ ਓਲਡ ਲਿਸਟ ਸੀ ਉਹਦੇ ਵਿੱਚ ਬੇਟਾ 448 ਸੈਂਚੁਰੀਜ਼ ਲਿਖੀਆਂ, ਹੁਣ ਨੰਬਰ ਇਜ਼ 551। ਸੋ ਦੀਜ਼ ਆਰ ਦ ਫਿਊ ਐਗਜ਼ਾਮਪਲਸ, ਤਾਂ ਹੀ ਮੈਂ ਦੋਨੋਂ ਨੰਬਰਸ ਬੇਟਾ ਨਾਲ ਨਾਲ ਲਿਖਿਆ। ਫਿਊ ਐਗਜ਼ਾਮਪਲ ਹੈ ਸਾਡੇ ਕੋਲ ਸੈਂਚੁਰੀਜ਼ ਦੇ, ਨੀਲਗਿਰੀ, ਮਾਨਸ, ਗ੍ਰੇਟ ਨਿਕੋਬਾਰ, ਨੰਦਾ ਦੇਵੀ, ਸੰਡਬੈਂਸ, ਗਲਫ ਆਫ ਮਨਾਰ। ਸੋ ਦੀਜ਼ ਆਰ ਦ ਫਿਊ ਐਗਜ਼ਾਮਪਲਸ ਆਫ ਵਾਈਲਡ ਲਾਈਫ ਸੈਂਚੁਰੀਜ਼। ਬੇਟਾ ਥਰਡ ਇਜ਼ ਬਾਇਓਸਫੀਅਰ ਰਿਜ਼ਰਵ। ਬਾਇਓਸਫੀਅਰ ਰਿਜ਼ਰਵ ਜਿਹੜਾ ਹੈ ਉਹ ਵੀ ਇੱਕ ਤਰ੍ਹਾਂ ਦੇ ਅਸੀਂ ਪ੍ਰੋਟੈਕਟਿਡ ਏਰੀਆਜ਼ ਨੇ। ਓਬਵੀਅਸਲੀ ਤਿੰਨੋਂ ਐਗਜ਼ਾਮਪਲ ਪ੍ਰੋਟੈਕਟਿਡ ਏਰੀਆਜ਼ ਦੇ, ਬਸ ਇੱਥੇ ਤੇ ਇੱਕ ਗੱਲ ਯਾਦ ਰੱਖਣੀ ਹੈ, ਬਾਇਓਸਫੀਅਰ ਰਿਜ਼ਰਵ ਇੱਕ ਪ੍ਰੋਟੈਕਟਿਡ ਏਰੀਆ ਜਿਹਦੇ ਵਿੱਚ ਸਮਟਾਈਮਜ਼ ਸੈਂਚੁਰੀਜ਼ ਵੀ ਆ ਜਾਂਦੀਆਂ ਨੇ ਅਤੇ ਨੈਸ਼ਨਲ ਪਾਰਕਸ ਵੀ ਆ ਜਾਂਦੇ। ਥੋੜ੍ਹਾ ਜ਼ਿਆਦਾ ਵੱਡਾ ਏਰੀਆ ਹੈ, ਸਪੈਸ਼ਲ ਏਰੀਆਜ਼ ਨੇ ਜਿਹਦੇ ਵਿੱਚ ਸਮਟਾਈਮਜ਼ ਨੈਸ਼ਨਲ ਪਾਰਕਸ ਜਾਂ ਸੈਂਚੁਰੀਜ਼ ਵੀ ਆ ਸਕਦੀਆਂ ਨੇ। ਸੋ ਇਹਨਾਂ ਨੂੰ ਸੈਟਅਪ ਕੀਤਾ ਗਿਆ ਸੀ ਬੇਟਾ, ਇੱਕ ਪ੍ਰੋਗਰਾਮ ਹੈ MAB ਪ੍ਰੋਗਰਾਮ, ਅਸੀਂ ਲੇਟਰ ਔਨ ਡਿਸਕਸ ਕਰਾਂਗੇ, ਆਫ ਯੂਨੈਸਕੋ, ਉਹ ਅਸੀਂ ਹੁਣੇ ਡਿਸਕਸ ਕਰਦੇ ਹਾਂ ਲਿਟਲ ਲੇਟਰ। ਤਾਂ ਇਹਨੂੰ ਸੈਟਅਪ ਇਸ ਪ੍ਰੋਜੈਕਟ ਅੰਡਰ ਜਾਂ ਪ੍ਰੋਗਰਾਮ ਅੰਡਰ ਕੀਤਾ ਗਿਆ ਸੀ। ਸੋ ਵਰਲਡ ਦੇ ਵਿੱਚ 94 ਕੰਟਰੀਜ਼ ਕਹਿ ਲਓ, ਉਹਦੇ ਵਿੱਚ 408 ਬਾਇਓਸਫੀਅਰ ਰਿਜ਼ਰਵ। ਅਸੀਂ ਇੰਡੀਆ 'ਚ ਦੇਖਣੇ ਆ ਤਾਂ ਅਬਾਊਟ 14 ਪੁਰਾਣੀ ਲਿਸਟ ਵਿੱਚ ਬੇਟਾ ਲਿਖੇ ਗਏ ਨੇ, ਬਟ ਟੋਟਲ ਕਿੰਨੇ ਹੁਣ ਲਿਸਟ ਜਿਹੜੀ ਅਪਗ੍ਰੇਡ ਹੋਈ ਹੈ ਉਹਦੇ 'ਚ ਕਿੰਨੇ ਹੋ ਗਏ ਨੇ 18, ਰਾਈਟ। ਉਹਨਾਂ ਮੈਂ ਉਹੀ ਗੱਲ ਕਹੀ ਹੈ ਤੁਹਾਨੂੰ, ਵਿੱਚ ਨੈਸ਼ਨਲ ਸਮਟਾਈਮ ਵੀ ਇਹਦੇ ਵਿੱਚ ਨੈਸ਼ਨਲ ਪਾਰਕਸ ਵੀ ਆ ਜਾਂਦੇ ਨੇ ਅਤੇ ਵਾਈਲਡ ਲਾਈਫ ਸੈਂਚੁਰੀਜ਼ ਵੀ ਆ ਜਾਂਦੀਆਂ। ਜੇ ਬਾਇਓਸਫੀਅਰ ਰਿਜ਼ਰਵ ਦੇ ਵਿੱਚ ਨੈਸ਼ਨਲ ਪਾਰਕ ਆ ਗਏ ਤਾਂ ਉਹਦੇ ਰੂਲ ਨੈਸ਼ਨਲ ਪਾਰਕਸ ਵਾਲੇ ਹੋਣਗੇ। ਰੂਲ ਨੈਸ਼ਨਲ ਪਾਰਕਸ ਵਾਲੇ ਹੋਣ ਦਾ ਮਤਲਬ ਕੀ ਹੈ, ਨੋ ਹਿਊਮਨ ਐਕਟੀਵਿਟੀਜ਼ ਅਲਾਊਡ, ਰਾਈਟ, ਗਵਰਨਮੈਂਟ ਦੁਆਰਾ ਉਹਨੂੰ ਕੰਟਰੋਲ ਕੀਤਾ ਜਾਂਦਾ। ਜੇ ਸੈਂਚੁਰੀਜ਼ ਆ ਗਈਆਂ ਤਾਂ ਉੱਤੇ ਸੈਂਚੁਰੀਜ਼ ਦੇ ਰੂਲ ਲੱਗ ਜਾਂਦੇ, ਰਾਈਟ। ਫਸਟ ਬਾਇਓਸਫੀਅਰ ਰਿਜ਼ਰਵ ਵਾਜ਼ ਨੀਲਗਿਰੀ। ਸੋ ਅਸੀਂ ਬਾਇਓਸਫੀਅਰ ਰਿਜ਼ਰਵ ਦਾ ਇੱਕ ਡਾਇਗਰਾਮ ਦੇਖ ਲੈਂਦੇ ਹਾਂ ਅਤੇ ਫਿਰ ਅਸੀਂ ਦੇਖ ਲੈਂਦੇ ਹਾਂ ਉਹਦੇ ਕਿਹੜੇ ਕਿਹੜੇ ਜ਼ੋਨਸ ਹੁੰਦੇ ਨੇ। ਬੇਟਾ ਜਿਹੜਾ ਕੋਈ ਵੀ ਬਾਇਓਸਫੀਅਰ ਰਿਜ਼ਰਵ ਉਹਦੇ 3 ਜ਼ੋਨਸ ਨੇ, ਜਿਹੜਾ ਮੈਂ ਯੈਲੋ ਨਾਲ ਲੇਬਲ ਕੀਤਾ ਦੈਟ ਇਜ਼ ਕੋਰ ਜ਼ੋਨ, ਉਸ ਤੋਂ ਬਾਹਰ ਵਾਲਾ ਬਫਰ ਜ਼ੋਨ, ਸਭ ਤੋਂ ਬਾਹਰ ਵਾਲਾ ਟ੍ਰਾਂਜੀਸ਼ਨ ਜ਼ੋਨ। ਬੇਟਾ ਜਿਹੜਾ ਤਾਂ ਕੋਰ ਜ਼ੋਨ ਹੈ ਯੈਲੋ ਵਾਲਾ, ਜਿਹਨੂੰ ਅਸੀਂ ਨੈਚੁਰਲ ਜ਼ੋਨ ਵੀ ਕਹਿੰਦੇ, ਉੱਥੇ ਦੇਅਰ ਸ਼ੁੱਡ ਬੀ ਨੋ ਹਿਊਮਨ ਐਕਟੀਵਿਟੀ, ਨੋ ਹਿਊਮਨ ਐਕਟੀਵਿਟੀ ਇਜ਼ ਪਰਮਿਟਡ,
not at all, right? ਜਿਹੜਾ ਬਫਰ ਜ਼ੋਨ ਉੱਥੇ ਲਿਮਿਟਡ ਹਿਊਮਨ ਐਕਟੀਵਿਟੀਜ਼ means like collection of timber, cultivation, tilling of land and so on, ਹਲਕੀਆਂ ਫੁਲਕੀਆਂ ਜਿਹੜੀਆਂ ਐਕਟੀਵਿਟੀਜ਼ ਅਲਾਉਡ ਹੈ। ਟ੍ਰਾਂਜੀਸ਼ਨ ਜ਼ੋਨ ਕੀ ਹੈ, ਜਾਂ ਇਹਨੂੰ ਟ੍ਰਾਂਜੀਸ਼ਨ ਜ਼ੋਨ ਨੂੰ ਅਸੀਂ ਮੈਨੀਪੂਲੇਸ਼ਨ ਦਾ ਮਤਲਬ ਹੁੰਦਾ ਜਦੋਂ ਅਸੀਂ ਕਿਸੇ ਚੀਜ਼ ਨੂੰ ਹਲਕਾ ਫੁਲਕਾ ਮੈਨੀਪੂਲੇਟ ਕਰ ਸਕਦੇ ਹਾਂ। ਸੋ ਉਹ ਇਹ ਰੀਜਨ ਜਿਹੜਾ ਹੈ ਉੱਥੇ ਅਸੀਂ ਆਲ ਟਾਈਪ ਆਫ ਹਿਊਮਨ ਐਕਟੀਵਿਟੀਜ਼ ਅਲਾਉਡ ਹੋਣਗੀਆਂ ਜਿਹੜੀਆਂ ਇਕੋਸਿਸਟਮ ਨੂੰ ਜਾਂ ਅੰਦਰ ਜਿਹੜੀ ਬਾਇਓਡਾਇਵਰਸਿਟੀ ਉਹਨੂੰ ਡਿਸਟਰਬ ਨਹੀਂ ਕਰੂਗੀਆਂ, ਠੀਕ ਹੈ ਜੀ। ਸੋ ਇਟ ਹੈਜ਼ ਡਿਫਰੈਂਟ ਪਾਰਟ, ਕਿਤੇ ਫੋਰੈਸਟਰੀ ਹੋ ਸਕਦੀ ਹੈ, ਐਗਰੀਕਲਚਰ, ਟੂਰਿਜ਼ਮ ਐਂਡ ਸੋ ਔਨ। ਕਹਿਣ ਦਾ ਮਤਲਬ ਸੈਂਟਰ ਦੇ ਵਿੱਚ ਬਿਲਕੁਲ ਹਿਊਮਨ ਐਕਟੀਵਿਟੀਜ਼ ਅਲਾਉਡ ਨਹੀਂ ਹੈ, ਬਫਰ ਜ਼ੋਨ 'ਚ ਲਿਟਲ ਔਰ ਯੂ ਕੈਨ ਸੇ ਲਿਮਿਟਡ ਹਿਊਮਨ ਐਕਟੀਵਿਟੀਜ਼ ਆਰ ਅਲਾਉਡ, ਅਤੇ ਬਾਹਰ ਅਲਾਉਡ ਨਹੀਂ ਹਿਊਮਨ ਐਕਟੀਵਿਟੀਜ਼, ਬਟ ਫਿਰ ਉਹੀ ਗੱਲ ਵਿਦਾਊਟ ਡਿਸਟਰਬਿੰਗ ਬਾਇਓਡਾਇਵਰਸਿਟੀ। ਇੱਕ ਹੋਰ ਗੱਲ ਮੈਂ ਤੁਹਾਨੂੰ ਹੁਣੇ ਕਹੀ ਸੀ ਕਿ ਜਿਹੜੇ ਸਾਡੇ ਕੋਲ ਬਾਇਓਸਫੀਅਰ ਰਿਜ਼ਰਵਸ ਨੇ ਉਹਦੇ ਵਿੱਚ ਸੈਂਚੁਰੀਜ਼ ਵੀ ਆ ਸਕਦੀਆਂ, ਉਹਦੇ ਵਿੱਚ ਨੈਸ਼ਨਲ ਪਾਰਕਸ। ਸੋ ਦੇਖੋ ਤੁਸੀਂ ਕਿਸੇ ਜਗ੍ਹਾ 'ਤੇ ਨੈਸ਼ਨਲ ਪਾਰਕਸ ਵਾਲੇ ਰੂਲ ਦਿਖਣਗੇ, ਕਿਤੇ ਸੈਂਚੁਰੀਜ਼ ਵਾਲੇ, ਠੀਕ ਹੈ। ਸੋ ਇਹਦੇ ਵਿੱਚ ਆ ਸਕਦੀਆਂ। ਸੋ ਟੋਟਲ 18 ਬਾਇਓਸਫੀਅਰ ਰਿਜ਼ਰਵ ਆਰ ਦੇਅਰ। ਸੋ ਬੇਟਾ ਆਪਾਂ ਡਿਸਕਸ ਕਰ ਲਏ ਵਾਈਲਡ ਲਾਈਫ ਸੈਂਚੁਰੀਜ਼, ਦੈਨ ਨੈਸ਼ਨਲ ਪਾਰਕਸ ਅਤੇ ਬਾਇਓਸਫੀਅਰ ਰਿਜ਼ਰਵ। ਆਪਾਂ ਨੂੰ ਤਿੰਨਾਂ ਦੇ ਵਿੱਚ ਕੀ ਮੇਜਰ ਡਿਫਰੈਂਸ ਲੱਗਿਆ? ਪਹਿਲਾ ਡਿਫਰੈਂਸ ਮੈਨੂੰ ਇਹ ਲੱਗਿਆ ਤਿੰਨਾਂ ਦੇ ਵਿੱਚ ਕਿ ਜਿਹੜਾ ਨੈਸ਼ਨਲ ਪਾਰਕਸ ਨੇ ਉਹਦੇ ਵਿੱਚ ਬਿਲਕੁਲ ਹਿਊਮਨ ਐਕਟੀਵਿਟੀਜ਼ ਅਲਾਉਡ ਨਹੀਂ ਹੈ, ਜਿਹੜੇ ਸੈਂਚੁਰੀਜ਼ ਨੇ ਉਹਦੇ 'ਚ ਲਿਮਿਟਡ ਹਿਊਮਨ ਐਕਟੀਵਿਟੀਜ਼ ਅਲਾਉਡ ਨੇ, ਅਤੇ ਜਿਹੜੇ ਬਾਇਓਸਫੀਅਰ ਰਿਜ਼ਰਵ ਉਹ 'ਚ ਦੋਨੋਂ ਰੂਲਸ ਨੇ, ਕਿੱਥੇ ਅਲਾਉਡ ਹੈ ਕਿੱਥੇ ਨਹੀਂ ਅਲਾਉਡ। ਅਤੇ ਨੈਸ਼ਨਲ ਪਾਰਕ ਜਿਹੜੇ ਉਹ ਟੋਟਲੀ ਗਵਰਨਮੈਂਟ ਦੁਆਰਾ ਕੰਟਰੋਲ ਕੀਤੇ ਜਾਂਦੇ ਨੇ, ਜਿਹੜੀ ਸੈਂਚੁਰੀਜ਼ ਨੇ ਉਹ ਗਵਰਨਮੈਂਟ ਦੁਆਰਾ ਵੀ ਕੰਟਰੋਲ ਕੀਤੀਆਂ ਜਾਂਦੀਆਂ, ਉੱਥੇ ਪ੍ਰਾਈਵੇਟ ਓਨਰਸ਼ਿਪ ਵੀ ਆ ਸਕਦੀ ਹੈ, ਅਤੇ ਬਾਇਓਸਫੀਅਰ ਰਿਜ਼ਰਵ ਅਗੇਨ ਦੋਨਾਂ ਦੇ ਮਿਕਸ ਰੂਲਸ ਇੱਥੇ ਲੱਗਣਗੇ, ਠੀਕ ਹੈ। ਸੋ ਇਹ ਸੀ ਪ੍ਰੋਟੈਕਟਿਡ ਏਰੀਆ ਅੰਡਰ ਇਨ ਸਿਟੂ ਕੰਜ਼ਰਵੇਸ਼ਨ, ਕਿ ਕਿਵੇਂ ਐਨੀਮਲਸ ਨੂੰ ਉਹਨਾਂ ਦੇ ਨੈਚੁਰਲ ਹੈਬੀਟੈਟ ਦੇ ਵਿੱਚ ਹੀ ਕੰਜ਼ਰਵ ਕੀਤਾ ਜਾਂਦਾ ਹੈ। ਸੋ ਬਾਇਓਸਫੀਅਰ ਰਿਜ਼ਰਵ ਦਾ ਮੇਨ ਫੰਕਸ਼ਨ ਇਹ ਹੈ ਐਨੀਮਲਸ ਨੂੰ ਕੰਜ਼ਰਵ ਕਰਨਾ, ਡਿਵੈਲਪਮੈਂਟ ਕਰਵਾਉਣੀ, ਸਾਇੰਟੀਫਿਕ ਰਿਸਰਚ ਮੋਨੀਟਰਿੰਗ ਐਂਡ ਐਜੂਕੇਸ਼ਨ, ਠੀਕ ਹੈ ਜੀ। ਐਜੂਕੇਸ਼ਨ ਪਰਪਸ, ਰਿਸਰਚ ਪਰਪਸ ਨਾਲ ਜ਼ਿਆਦਾ ਇੰਪੋਰਟੈਂਟ ਨੇ। ਹੁਣੇ ਆਪਾਂ ਕੀਤਾ ਕਿ ਬਾਇਓਸਫੀਅਰ ਰਿਜ਼ਰਵ ਨੂੰ ਜਿਹੜਾ ਹੈ ਉਹ MAB ਪ੍ਰੋਗਰਾਮ ਦੇ ਅੰਡਰ ਬਣਾਇਆ ਗਿਆ ਯੂਨੈਸਕੋ ਦੁਆਰਾ। ਸੋ MAB ਪ੍ਰੋਗਰਾਮ ਕੀ ਸੀ? ਮੈਨ ਐਂਡ ਬਾਇਓਸਫੀਅਰ ਪ੍ਰੋਗਰਾਮ, ਰਾਈਟ। ਸੋ ਇਟ ਵਾਜ਼ ਐਨ ਇੰਟਰਨੈਸ਼ਨਲ ਬਾਇਓਲੋਜੀਕਲ ਪ੍ਰੋਗਰਾਮ ਆਫ ਯੂਨੈਸਕੋ ਦੀ ਮੈਂ ਇੱਥੇ ਇਲੈਬੋਰੇਸ਼ਨ ਫੁੱਲ ਫਾਰਮ ਵੀ ਕਰ ਦਿੱਤੀ ਹੈ, ਯੂਨਾਈਟਿਡ ਨੇਸ਼ਨ ਐਜੂਕੇਸ਼ਨਲ ਸਾਇੰਟੀਫਿਕ ਐਂਡ ਕਲਚਰਲ ਆਰਗੇਨਾਈਜੇਸ਼ਨ, ਵਿਚ ਵਾਜ਼ ਦਿਸ MAB ਪ੍ਰੋਗਰਾਮ ਵਾਜ਼ ਲਾਂਚਡ ਇਨ 1971, ਬਟ ਇੰਡੀਆ ਦੇ ਵਿੱਚ 1986 ਦੇ ਵਿੱਚ ਇੰਟਰੋਡਿਊਸ ਕੀਤਾ ਗਿਆ, ਅਤੇ ਇਸ ਪ੍ਰੋਗਰਾਮ ਦੇ ਅੰਡਰ ਬਾਇਓਸਫੀਅਰ ਰਿਜ਼ਰਵ ਬਣਾਏ ਗਏ, ਰਾਈਟ। So beta next is sacred forest or sacred grove, one other type of you can say in situ conservation method, ठीक है। sacred forest और sacred groves ਕੀ ਹੁੰਦੇ ਨੇ ਬੇਟਾ? ਸਾਡੇ ਇੰਡੀਆ ਦੇ ਵਿੱਚ ਕਈ ਇਹੋ ਜਿਹੀਆਂ ਟਰਾਈਬਸ ਨੇ ਜਾਂ ਇਹੋ ਜਿਹੇ ਸਮੋਲ ਗਰੁੱਪ ਆਫ ਪੀਪਲ ਨੇ ਜਿਹੜੇ ਫੋਰੈਸਟ ਨੂੰ ਜਾਂ ਬਾਇਓਡਾਇਵਰਸਿਟੀ ਨੂੰ ਆਪਣਾ ਗੋਡ ਮੰਨ ਕੇ ਉਹਨਾਂ ਨੂੰ ਜਾਂ ਉਹਨੂੰ ਇੱਕ ਆਪਣੇ ਰਿਲੀਜਨ ਦੇ ਨਾਲ ਕੰਪੇਅਰ ਕਰਦੇ ਆ, ਠੀਕ ਹੈ। ਉਹਦੀ ਪੂਜਾ ਕਰਦੇ ਨੇ, ਲਾਈਕ, ਠੀਕ ਹੈ, ਸੈਕਰਡ ਮੰਨਦੇ ਨੇ ਉਹਨੂੰ, ਪਾਇਸ ਮੰਨਦੇ ਨੇ, ਪਵਿੱਤਰ ਮੰਨਦੇ ਨੇ, ਐਂਡ ਉਹ ਇਸ ਚੀਜ਼ ਨੂੰ ਆਪਣੇ ਰਿਲੀਜਨ ਦੇ ਨਾਲ ਜੋੜਦੇ ਨੇ। ਸੋ ਉਹ ਏਰੀਆ ਜਿਹੜੇ ਉਹ ਆਪਣੇ ਰਿਲੀਜਨ ਨਾਲ ਜੋੜਦੇ ਨੇ, ਉਹਨਾਂ ਏਰੀਆ ਦੇ ਵਿੱਚ ਉਹ ਡਿਸਟਰਬੈਂਸ ਨਹੀਂ ਹੋਣ ਦਿੰਦੇ, ਲਾਈਕ ਉੱਥੇ ਪੇੜ ਨਹੀਂ ਕੱਟੇ ਜਾ ਸਕਦੇ ਐਂਡ ਸੋ ਔਨ। ਕਿਉਂ? ਕਿਉਂਕਿ ਉਹ ਉਹਨਾਂ ਦੀ ਪੂਜਾ ਕਰਦੇ ਆ। ਸੋ ਉਸ ਤਰੀਕੇ ਨਾਲ ਵੀ ਦੇਖੋ ਨੈਚੁਰਲੀ ਆਪਣੀ ਸਹੀ ਨੈਚੁਰਲ ਜਗ੍ਹਾ 'ਤੇ ਹੀ ਉਹ ਚੀਜ਼ ਨੂੰ ਅਸੀਂ ਪ੍ਰੋਟੈਕਟ ਕਰ ਦਿੱਤਾ। ਸੋ ਉਹਨਾਂ ਨੂੰ ਸੈਕਰਡ ਫੋਰੈਸਟ, ਪਵਿੱਤਰ ਜਗ੍ਹਾ ਜਾਂ ਫੋਰੈਸਟ ਜਾਂ ਗਰੂਵਸ ਦਾ ਨਾਮ ਦਿੱਤਾ ਗਿਆ, ਠੀਕ ਹੈ ਜੀ। ਸੋ ਇੰਡੀਆ ਦੇ ਵਿੱਚ ਸੈਕਰਡ ਫੋਰੈਸਟ ਬਹੁਤ ਸਾਰੇ ਏਰੀਆਜ਼ ਦੇ ਵਿੱਚ ਨੇ। ਆਪਾਂ ਕੁਛ ਨੇਮਸ ਦੇਖ ਲੈਂਦੇ ਹਾਂ ਸੈਕਰਡ ਗਰੂਵ, ਜਿਸ ਏਰੀਆਜ਼ ਦੀ, ਜਿਸ ਜਗ੍ਹਾ ਨੂੰ ਲੋਕਾਂ ਨੇ ਪ੍ਰੋਟੈਕਟ ਕਰਕੇ ਰੱਖਿਆ ਕਿਉਂਕਿ ਉਸ ਚੀਜ਼ ਨੂੰ ਆਪਣੇ ਰਿਲੀਜਨ ਨਾਲ ਕੰਪੇਅਰ ਕਰਦੇ ਆ ਐਂਡ ਉਹਦੀ ਪੂਜਾ ਕਰਦੇ ਨੇ, ਸੋ ਇਸ ਕਰਕੇ ਉਹਨੂੰ ਪ੍ਰੋਟੈਕਟ ਕਰਕੇ ਰੱਖਦੇ ਨੇ। ਇਹ ਦਿਸ ਇਜ਼ ਵਨ ਆਫ ਦਾ ਮੈਥਡ ਆਫ ਇਨ ਸਿਟੂ ਕੰਜ਼ਰਵੇਸ਼ਨ, ਠੀਕ ਹੈ ਜੀ। ਐਗਜ਼ਾਮਪਲ ਦੇਖ ਲਓ ਸੈਕਰਡ ਗਰੂਵਸ ਦੀਆਂ, ਖਾਸੀ ਐਂਡ ਜੈਂਸ਼ੀਆ, ਇਹ ਦੋ ਹੋ ਗਏ ਏਰੀਆਜ਼। ਨੈਕਸਟ ਇਹ ਇਕੱਠਾ ਹੀ ਲੈਣਾ ਇਹਨੂੰ। ਦੈਨ ਹਿਲਸ, ਖਾਸੀ ਐਂਡ ਜੈਂਸ਼ੀਆ ਹਿਲਸ ਇਨ ਮੇਘਾਲਿਆ, ਜਿਹੜੀਆਂ ਇਹ ਦੋ ਹਿਲਸ ਨੇ ਖਾਸੀ ਐਂਡ ਜੈਂਸ਼ੀਆ, ਦੀਜ਼ ਆਰ ਪ੍ਰੈਜ਼ੈਂਟ ਇਨ ਮੇਘਾਲਿਆ ਏਰੀਆ, ਜਿਹੜੇ ਕਿ ਸੈਕਰਡ ਗਰੂਵਸ ਨੇ। ਨੈਕਸਟ ਦੇਖ ਲੈਣੇ ਅਰਾਵਲੀ ਹਿਲਸ ਇਨ ਰਾਜਸਥਾਨ, ਅਗੇਨ ਸੈਕਰਡ ਗਰੂਵਸ। ਵੈਸਟਰਨ ਘਾਟਸ ਰੀਜਨ ਆਫ ਕਰਨਾਟਕਾ ਐਂਡ ਮਹਾਰਾਸ਼ਟਰ, ਅਗੇਨ ਐਗਜ਼ਾਮਪਲ ਆਫ sacred groves. Then Bastar,
Sarguja and Chanda region of Madhya Pradesh. All these are example of sacred groves that are found in India, right? Similarly beta ਜਿੱਦਾਂ ਇਹ ਤਾਂ ਹੋ ਗਏ ਨਾ ਏਰੀਆਜ਼, ਇੱਦਾਂ ਵਾਟਰ ਬੋਡੀਜ਼ ਵੀ ਨੇ ਜਿੱਦਾਂ ਪੁਸ਼ਕਰ ਲੇਕ ਇਨ ਰਾਜਸਥਾਨ ਜਿਹਨੂੰ ਸੈਕਰੇਡ ਪਵਿੱਤਰ ਦਾ ਇੱਕ ਦਰਜਾ ਦਿੱਤਾ ਗਿਆ ਬਾਏ ਦ ਪੀਪਲ। ਸੋ ਇਹ ਜਿਹੜੇ ਏਰੀਆਜ਼ ਨੇ ਜਾਂ ਲੇਕਸ ਨੇ ਇਹਨਾਂ ਨੂੰ ਲੋਕ ਪ੍ਰੋਟੈਕਟ ਕਰਦੇ ਨੇ, ਇਹਨਾਂ ਨੂੰ ਟਰਾਈਬਸ ਪ੍ਰੋਟੈਕਟ ਕਰਦੀਆਂ ਨੇ, ਸਮਾਲ ਗਰੁੱਪ ਆਫ ਪੀਪਲ ਪ੍ਰੋਟੈਕਟ ਕਰਦੇ ਨੇ ਸੋ ਦੈਟ ਇਹ ਜਿਹੜੇ ਲੋਸ ਨਾ ਹੋ ਸਕਣ। ਸੋ ਅੱਜ ਅਸੀਂ ਡਿਸਕਸ ਕੀਤੇ ਇਨ ਸਿਟੂ ਕਨਜ਼ਰਵੇਸ਼ਨ ਸਟ੍ਰੈਟਜੀਜ਼। ਆਮ ਸੌਰੀ ਹਜੇ ਕੰਪਲੀਟ ਨਹੀਂ ਹੋਇਆ, ਅਸੀਂ ਸਟਾਰਟਿੰਗ ਦੇ ਵਿੱਚ ਕੀਤਾ ਸੀ ਕਿ ਇਨ ਸਿਟੂ ਸਟ੍ਰੈਟਜੀਜ਼ ਦੇ ਵਿੱਚ ਅਸੀਂ ਪ੍ਰੋਟੈਕਟਿਡ ਏਰੀਆ ਕਰਨੇ ਨੇ, ਅਸੀਂ ਕਰ ਲਏ ਨੈਸ਼ਨਲ ਪਾਰਕ, ਸੈਂਚੁਰੀਜ਼, ਬਾਇਓਸਫੀਅਰ ਰਿਜ਼ਰਵਸ ਐਂਡ ਵਨ ਮੋਰ ਸੈਕਰੇਡ ਗਰੂਵਸ। ਠੀਕ ਹੈ ਜੀ, ਸੈਕਰੇਡ ਗਰੂਵਸ, ਰਾਈਟ। ਉਸ ਤੋਂ ਬਾਅਦ ਇੱਕ ਹੋਰ ਅਸੀਂ ਕੀਤਾ ਸੀ ਇਨ ਸਿਟੂ ਕਨਜ਼ਰਵੇਸ਼ਨ ਸਟ੍ਰੈਟਜੀਜ਼ ਦੇ ਵਿੱਚ ਹੌਟ ਸਪੌਟਸ, ਰਾਈਟ। ਹੌਟ ਸਪੌਟਸ as well as ex situ conservation strategies we will discuss in the next session.